vlog and our day 1 in Canada. It's a beautiful morning. थोड़ी ठंड है. ਅਸੀਂ ਸਵੇਰੇ ਉੱਠ ਕੇ ਸੀ ਜਲਦੀ 7 ਵਜੇ ਆਪਣੇ ਆਪ ਨੀਂਦ ਖੁੱਲ ਗਈ, so which is good. ਔਰ it's gonna be a very exciting day. ਅੱਜ ਅਸੀਂ ਘਰ ਘੁਰ ਦੇਖਣ ਜਾਣਾ ਹੈ and ਘਰ 'ਚ ਇੱਕ ਨਿਊ ਫੈਮਿਲੀ ਮੈਂਬਰ ਆਣਾ ਹੈ which maybe ਤੁਹਾਨੂੰ ਟਾਈਟਲ ਤੋਂ ਪਤਾ ਲੱਗ ਜਾਏ already. So we are going for that. ਆ ਸਾਡਾ ਪਹਿਲਾ ਟਾਸਕ ਹੈ ਦਿਨ ਦਾ. So very excited for it. ਤੇ ਮੈਂ ਤਾਂ ਬਹੁਤ ਹੀ ਐਕਸਾਈਟਿਡ ਆ ਵੈਸੇ ਅੱਜ, ਕਿਉਂਕਿ ਫਾਈਨਲੀ ਕਾਰ ਡਰਾਈਵ ਕਰਨ ਨੂੰ ਮਿਲੇਗੀ ਇੱਥੇ, ਆਪਣੀ ਕਾਰ ਹੋਏਗੀ। ਇੰਡੀਆ 'ਚ ਮੈਂ ਡਰਾਈਵਿੰਗ ਬਹੁਤ ਮਿਸ ਕਰਦਾ ਸੀ, ਪਰ ਡਰ ਵੀ ਸੀਗਾ। ਈਵਨ ਦੋ ਮੈਨੂੰ ਕਾਰ ਮਿਲ ਵੀ ਜਾਂਦੀ ਇੰਡੀਆ 'ਚ ਤਾਂ ਵੀ ਮੈਂ ਡਰਾਈਵ ਨਹੀਂ ਕਰ ਪਾਉਂਦਾ, ਬਟ ਇੱਥੇ ਆਈ ਕੈਨ ਡਰਾਈਵ। ਸੋ ਆਈ ਐਮ ਵੈਰੀ ਐਕਸਾਈਟਿਡ ਫॉर ਇਟ। ਸਟੇ ਟਿਊਨਡ, ਅੱਜ ਦਾ ਵਲੌਗ ਬਹੁਤ ਹੀ ਵਧੀਆ ਹੋਣ ਵਾਲਾ ਹੈ, ਸੋ ਐਂਡ ਤੱਕ ਜ਼ਰੂਰ ਦੇਖਣਾ। ਔਰ ਟੈਸਲਾ ਹੀ ਕਿਉਂ, ਵਾਈ ਨਾਟ ਐਨੀ ਅਦਰ ਕਾਰ, ਇਹ ਤੁਹਾਡੇ ਨਾਲ ਅਸੀਂ ਸ਼ੇਅਰ ਕਰਾਂਗੇ ਬਾਏ ਦ ਐਂਡ ਆਫ ਦਿਸ ਵੀਡੀਓ, ਜਦੋਂ ਸਾਨੂੰ ਟੈਸਲਾ ਮਿਲ ਜਾਏਗੀ। ਤੁਹਾਨੂੰ ਆਪ ਹੀ ਪਤਾ ਲੱਗ ਜਾਣਾ ਉਹਦੇ ਫੀਚਰਸ ਜਾਂ ਉਹਦੇ ਪ੍ਰੋਜ਼ ਐਂਡ ਕੌਨਸ ਦੇਖ ਕੇ ਵਾਈ ਡਿਡ ਵੀ ਚੂਜ਼ ਦੈਟ। ਬਾਏ ਦ ਵੇ ਟੈਸਲਾ ਦੀ ਕਹਾਣੀ ਸ਼ੁਰੂ ਹੁੰਦੀ ਹੈ ਇੰਡੀਆ ਤੋਂ, ਸੋ ਲੈਟਸ ਟੇਕ ਯੂ ਬੈਕ ਟੂ ਇੰਡੀਆ। ਸੋ ਕੁਝ ਦਿਨ ਪਹਿਲੇ ਜਦੋਂ ਅਸੀਂ ਮਥੁਰਾ ਵਰਿੰਦਾਵਨ ਸੀ, we ordered Tesla, ਜੋ ਕਿ ਅਸੀਂ ਬਹੁਤ ਸਾਰੀ ਡਿਸਕਸ਼ਨ ਤੋਂ ਬਾਅਦ ਡਿਸਾਈਡ ਕੀਤਾ ਕਿ ਫਾਈਨਲੀ we are getting that car, and surprisingly ਇੱਕ ਹਫਤੇ ਬਾਅਦ ਉਹਨਾਂ ਦੀ ਈਮੇਲ ਆ ਜਾਂਦੀ ਹੈ to schedule your delivery. I mean, this is so strange and this is so good ਇਹਨਾਂ ਦੀ ਸਰਵਿਸ ਕਿ ਇੱਕ ਹਫਤੇ ਦੇ ਅੰਦਰ ਤੁਹਾਨੂੰ ਗੱਡੀ ਸਕੈਜੂਲ ਕਰਨ, ਲਾਈਕ ਡਿਲੀਵਰੀ ਸਕੈਜੂਲ ਕਰਨ ਦੀ ਈਮੇਲ ਵੀ ਆ ਗਈ। ਕਿਉਂਕਿ ਮੈਨੂੰ ਜਦੋਂ ਅਸੀਂ ਕੈਨੇਡਾ ਤੋਂ ਪਹਿਲੇ ਆਏ ਸੀ, 1 ਸਾਲ ਆਈ ਥਿੰਕ ਆਲਮੋਸਟ 10-11 ਮਹੀਨੇ ਬਾਅਦ ਮੈਨੂੰ ਜਾ ਕੇ ਡਿਲੀਵਰੀ ਮਿਲ ਰਹੀ ਸੀ ਆਪਣੀ ਕਾਰ ਦੀ। but Tesla, you are awesome. I'm hoping ਕਿ 12 ਤੋਂ ਬਾਅਦ ਹੀ ਮਿਲੇ, ਕਿਉਂਕਿ 12 ਨੂੰ ਅਸੀਂ ਕੈਨੇਡਾ ਵਾਪਸ ਪਹੁੰਚ ਰਹੇ ਹਾਂ। 12 ਸਤੰਬਰ yes. Schedule your Tesla delivery. By the way, ਅਸੀਂ ਮਾਡਲ Y ਲੈ ਰਹੇ ਹਾਂ ਕਿਉਂਕਿ ਸਾਨੂੰ SUV ਚਾਹੀਦੀ ਸੀ, ਐਂਡ SUV ਜਿਹੜੀ ਸਾਡੇ ਬਜਟ ਦੇ ਅੰਡਰ ਆ ਰਹੀ ਸੀ ਉਹ ਹੈ ਮਾਡਲ Y. Click schedule. It says schedule your delivery. Let's hit next. So now they are giving me date September 5, 6, 7, 8, but I need it after a week of that. Email them back, I guess. Yeah. Excited? Yes. So ਅਸੀਂ ਟੈਸਲਾ ਲੈਣ ਜਾ ਰਹੇ ਹਾਂ, ਔਰ ਇਹ ਭਾਜੀ ਵੀ ਸਾਡੇ ਨਾਲ ਜਾ ਰਹੇ ਆ। ਭਾਜੀ ਇਹ ਡਾਊਨ ਪੇਮੈਂਟ ਸਾਰੀ ਇਹਨਾਂ ਵੱਲੋਂ ਗਿਫਟ ਹੋ ਰਹੀ ਹੈ ਅੱਜ। नो प्रॉब्लम वीर, सारी गड्डी कैश चक देंगे। मैं क्या करूं फिर, जॉब छोड़ दूं? ਹੁਣ ਅਸੀਂ ਆਏ ਹਾਂ RBC ਬੈਂਕ, ਇੱਥੇ ਡਰਾਫਟ ਬਣਵਾ ਲਿਆ ਅਸੀਂ, ਐਂਡ ਆਫਟਰ ਦਿਸ ਵੀ ਵਿਲ ਗੋ ਟੂ ਟੈਸਲਾ and we'll give them draft ਬਣਾਉਣ ਦੇ extra $10 ਲੱਗਦੇ ਆ, and whatever the amount you want to pay. What is the draft for? Draft is for down payment. So draft ਜਿਹੜਾ ਬਣਵਾਇਆ ਉਹ down payment ਹੈ ਟੈਸਲਾ ਦੀ ਕਾਰ ਲਈ। But down payment is not required. ਉਹ ਸਾਡੀ ਮਰਜ਼ੀ ਸੀ, we wanted to do some down payment so that ਸਾਡੀ ਜੋ monthly installment ਹੋਏਗੀ ਉਹ ਥੋੜੀ ਘੱਟ ਹੋ ਜਾਏ। ਹਾਂ, ਕਿਉਂਕਿ ਇੰਟਰਸਟ ਰੇਟ ਬਹੁਤ ਜ਼ਿਆਦਾ ਹੈ। ਉਹ ਤੰਗੀ ਚ ਵੀ ਹੁੰਦੇ ਪੂਰੀ ਐਸ਼ ਵਿੱਚ ਨੀ, ਬੜੀ ਸੋਹਣੀ ਬੱਚਨਾ ਭੁਲੇਖਾ ਪਾਣੀ, ਉਦੋਂ ਜੱਟ ਹੁੰਦੇ ਅੱਗ ਜੈਸ਼। ਸੋ ਪਹੁੰਚ ਚੁੱਕੇ ਹਾਂ ਅਸੀਂ ਟੈਸਲਾ ਦੇ ਜਿਹੜਾ ਵੀ ਹੈ ਸ਼ੋਰੂਮ ਕਹਿ ਲਓ, ਇਟਸ ਨਾਟ ਅ ਸ਼ੋਰੂਮ ਬਟ ਇਟਸ ਅ ਡਿਲੀਵਰੀ ਪੁਆਇੰਟ। ਤੇ ਇੱਥੇ ਬਹੁਤ ਸਾਰੀਆਂ ਟੈਸਲਾ ਖੜੀਆਂ, ਵਿਚ ਵਨ ਇਜ਼ ਅਰਸ ਵੀ ਡੋਂਟ ਨੋ ਯੈਟ। ਆਫਿਸ ਵੀ ਆਈ ਥਿੰਕ ਅਜੇ ਓਪਨ ਨਹੀਂ ਹੋਇਆ, ਬਟ ਟੈਸਲਾ ਆਲ ਅਰਾਊਂਡ ਐਂਡ ਐਕਸਾਈਟਿੰਗ। ਇਟਸ ਵੈਰੀ ਐਕਸਾਈਟਿੰਗ। I think ਇਹ ਡਿਲੀਵਰੀ ਵਾਲੀਆਂ ਟੈਸਲਾਸ ਹੈ, ਸੋ ਸਾਡੀ ਗੱਡੀ ਹੋਏਗੀ ਜਾਂ ਇਹ ਵਾਲੀ ਜਾਂ ਉਹ ਵਾਲੀ। So yes, we are getting the white Tesla model Y. ਸੋ ਸਾਡੀ ਕਾਰ ਖੜੀ ਹੈ ਸਲੋਟ ਨੰਬਰ 29, ਜਿਹੜੀ ਆਈ ਕੈਨ ਸੀ ਨਾਓ, ਆਈ ਕੈਨ ਸੀ ਇਟ ਨਾਓ। ਕਿਹੜੀ? ਉਹ ਵਾਲੀ। ਹਾਂ, ਯੈਸ। And that's our Tesla. Congratulations. You too. ਲక్ష్ਮੀ ਜੀ ਆਪਣੇ ਚਰਨ ਡਾਲੀਏ। Have you watched those videos? ਉਹ ਕੁੜੀਆਂ ਦੇ ਇੱਥੇ ਉਹ ਪੈਰ ਚੱਕ ਕੇ ਇੱਥੇ ਲਗਾਉਂਦੇ ਆ ਉਹਦੇ ਨਾਲ। ਹਾਂ, ਛੋਟੀਆਂ ਹੁੰਦੀਆਂ ਤੁਸੀਂ। ਨਹੀਂ, ਵੱਡੀਆਂ ਵੀ ਹੁੰਦੀਆਂ। ਤੁਸੀਂ I'll show you. ਤੁਹਾਡੇ ਡੈਂਟ ਨਹੀਂ ਪਾਉਣ। ਖੁੱਲੀ ਕਿੱਦਾਂ? ਖੁੱਲੀ ਹੈ।
ਡਰਾਈਵ ਤਾਂ ਮੈਨੂੰ ਕਰਨੀ ਆਂਦੀ ਨਹੀਂ ਬਟ ਦਿਸ ਇਜ਼ ਐਕਸਾਈਟਿੰਗ ਦਿਸ ਇਜ਼ ਅ ਟੈਸੂ ਬੇਬੀ टेसू बेबी, ये नाम किसने डाला टेसू बेबी? Hello guys, so welcome to Tesla. I'm gonna give you a Quick review. So if you need to change anytime the fan or whatsoever you guys call it, so you need just do this, do that, here, ਪਿੱਛੇ ਮੈਨੂੰ here. ਬੰਦ ਕਰ ਦੋ ਠੰਡ ਲੱਗ ਰਹੀ ਹੈ So किथे अच्छा rear fan off करता rear fan off ਜੇ heat on ਕਰਨੀ ਹੈ ਏਦਾਂ ਹਾਂ ਇਹ ਠੀਕ ਹੈ और आ देखो हाइट ऑफ क्रेजीनेस नवी गड्डी है चप्पलां बाहर उतार के बैठे मेरे को शूज पहनने दो वेट मैं शूज इसलिए उतारे थे क्योंकि अंदर मैट नहीं है अजय So Danish is signing all the paperwork now अपनी टेस्ला को घर ले जाने के लिए Here we go, we got the key. यस सो उन्होंने की सानू फड़ाती है एंड इट इज लाइक दिस इट्स जस्ट अ कार्ड ਲਾਈਕ ਨਾਰਮਲ ਜਿਵੇਂ ਤੁਹਾਡਾ ATM ਕ੍ਰੈਡਿਟ ਕਾਰਡ ਹੁੰਦਾ ਇਟਸ ਜਸਟ ਲਾਈਕ ਦੈਟ ਐਂਡ ਤੁਹਾਨੂੰ ਇਹਦੀ ਵੀ ਲੋੜ ਨਹੀਂ ਪੈਂਦੀ ਅਗਰ ਤੁਸੀਂ ਮੋਬਾਈਲ 'ਚ ਇਹਨੂੰ ਸੈਟਅਪ ਕਰਦੇ ਹੋ ਸੋ ਐਵਰੀਥਿੰਗ ਲਾਈਕ ਯੂਰ ਮੋਬਾਈਲ ਇਜ਼ ਯੂਰ ਕੀ ਸੋ ਦਿਸ ਵਨ ਇਜ਼ ਫॉर ਯੂ ਬੇਬ Thank you. one is for me and you don't have a full license yet so give it back बड़ा हरामी हो बेटा I will get the license soon. एक बार थोड़े से lessons लेके and then I will drive this baby. yes you can drive it after that okay so ਇੰਨੀਆਂ ਸਾਰੀਆਂ ਚੀਜ਼ਾਂ ਦੱਸ ਕੇ ਗਈ ਹੈ ਮੈਡਮ ਕਿ ਮੈਨੂੰ ਅੱਧੀਆਂ ਤੇ ਪੱਲੇ ਨਹੀਂ ਪਈਆਂ ਔਰ it's like so many things that you need to like learn I have to watch the full video I think it's like couple of hours so mama ਨੂੰ ਫੋਨ ਕਰ ਰਹੇ if she picks up India I think 1 ਵਜ ਗਿਆ ਰਾਤ ਦਾ ਦੇਖਦੇ ਆ ਸੋ ਹੀ ਨਾ ਗਏ ਹੁਣ ਕੰਗ੍ਰੈਚੁਲੇਸ਼ਨ ਦੀ ਜਗ੍ਹਾ ਗਾਲਾਂ ਨਾ ਕੱਢਣ ਲੱਗ ਜਾਣ चक ले ਹਾਂਜੀ ਤੁਹਾਨੂੰ ਮੁਬਾਰਕਾਂ ਗੱਡੀ ਆ ਗਈ ਤੁਹਾਡੀ ਹੁਣ ਤੁਸੀਂ ਵੀ ਜਲਦੀ ਆ ਜਾਓ ਜਲਦੀ ਆਓ ਤਾਂ ਕਿ ਤੁਹਾਨੂੰ ਵੀ ਇਹਦੇ ਚ ਝੂਟੇ ਦਵਾਈਏ ਠੀਕ ਹੈ ਬੱਚਾ Congratulations ਪਾਪਾ बहुत बढ़िया ਚਲੋ ਸੋ ਜਾਓ ਹੁਣ ਸੋ ਜਾ ਤੁਸੀਂ ਕੋਈ ਨਹੀਂ ਫਿਰ ਸਵੇਰੇ ਕਰ ਲਿਓ ਕਾਲ ਇਹ ਲੋ ਆਪਣੀ ਹੈ ਕਿ ਕਿਸੇ ਹੋਰ ਦੀ ਹੈ ਦੇਖੋ ਮੇਰੀ ਭੈਣ ਨੂੰ ਮੇਰੇ ਤੇ ਵਿਸ਼ਵਾਸ ਨਹੀਂ ਹੋ ਰਿਹਾ ਐਡਾ ਵੀ ਨਿਕੰਮਾ ਨਹੀਂ ਹੈ ਭਰਾ ਤੁਹਾਡਾ ਪੂਰਾ ਪਲਾਨ ਕੀਤਾ ਸੀ 12 ਘੰਟਿਆਂ ਚ ਟੈਸਲਾ ਖੜੀ ਹੋ ਗਈ ਨਾ ਬਹੁਤ ਤੂੰ ਹੈ ਵੈਸੇ ਚੱਲ ਰੱਬ ਤੈਨੂੰ ਇਹੋ ਜੀ ਤਰੱਕੀ ਬਖਸ਼ੇ ਨਾਲ ਤੂੰ ਗਿਫਟ ਵੀ ਕਰੇ ਆ ਦੇ ਦੱਸਿਓ ਇਹਨਾਂ ਨੂੰ ਕਿਹਦੀ ਹੈ ਗੁੱਗੂ ਪਹਿਲੇ ਦੀ ਪਾਰਟੀ ਆ ਜਾਓ ਫਿਰ Congratulations, celebrations. Thank you. Are we ready to go? yes we are Let's take this baby on a ride. first ride First ride. चलो चलिए फाइनली निकलिए उन वेयर हाउस तो बाहर seat ओ हाँ सीट बेल्ट दानिश ने मैनू बाहर लॉक करता मैं गड्डी दे बाहर आई एंड ਹੁਣ दानिश ਨੂੰ डोर अनलॉक नहीं करने आ रहे लॉक नहीं खोलना आ रहा रुक जाओ A few moments later. खुल गई चलो सुख तेरा दिता थैंक यू गॉड जी सुख तेरा दिता ਸੋ ਅਸੀਂ ਆਏ ਆ ਪ੍ਰਭੂ ਸਵੀਟਸ ਮੰਦਰ ਐਂਡ ਗੁਰਦੁਆਰੇ ਮੱਥਾ ਟੇਕਣਾ ਸੋ ਐਕਚੁਅਲੀ
टेस्ला नु टिकाना है। ये कहाँ से आ जाते हैं लोग? चप्पल देखियो जरा। मैं सूट तो कट लिया औखा सौखा बैग चों, पर बाकी बैग्स अनलॉक करने की हिम्मत नहीं सी, सो घर च जेड़ी चप्पल मिली मैं पा के आ गई हां। बाय द वे ਅਸੀਂ ਗੁਰਦੁਆਰੇ ਆਏ ਆ ਮੱਥਾ ਟੇਕਣ, ਕਿਉਂਕਿ ਟੈਸਲਾ ਦੀ ਖੁਸ਼ੀ 'ਚ ਓਬਵੀਅਸਲੀ ਮੱਥਾ ਟੇਕਣਾ ਤੇ ਬੰਦਾ ਹੈ। ਸੋ ਅਸੀਂ ਗੁਰਦੁਆਰੇ ਮੰਦਿਰ ਦਾ ਟ੍ਰਿਪ ਅੱਜ ਕੱਢ ਰਹੇ ਹਾਂ। खुश असली खुशी ਤਾਂ ਲੰਗਰ ਖਾਣ ਦੀ ਹੈ। ਪ੍ਰੀਤੀ ਬੋਲ। ਟੈਸਲਾ ਦੇ ਮੈਟ ਜਿਹੜੇ ਅਸੀਂ ਆਰਡਰ ਕੀਤੇ ਸੀ ਉਹ ਆ ਚੁੱਕੇ ਆ। ਐਂਡ ਬਾਈ ਦਾ ਵੇ ਅਸੀਂ ਟੈਸਲਾ ਤੋਂ ਆਰਡਰ ਨਹੀਂ ਕੀਤੇ, ਅਸੀਂ ਥਰਡ ਪਾਰਟੀ ਤੋਂ Amazon ਤੋਂ ਆਰਡਰ ਕੀਤੇ ਆ, ਬਿਕੋਜ਼ ਸਾਨੂੰ ਸਸਤੇ ਪੈ ਰਹੇ ਸੀ। ਸੋ ਲੈਟਸ ਓਪਨ ਦਿਸ ਐਂਡ ਦੈਨ ਵੀ ਵਿਲ ਸੈਟ ਇਟ ਅਪ ਇਨ ਦ ਕਾਰ। ਇਦਾਂ ਫੀਲ ਹੋ ਰਿਹਾ ਜਿੱਦਾਂ ਜਵਾਈ ਰਿਵਰ ਨਹੀਂ ਕੱਟਦਾ। ਕਿੰਨੇ ਮੈਟਸ ਹੈ ਟੋਟਲ? I think 5 ਮੈਟਸ ਹੈ। ਸੋ that includes बैक ਦਾ ਵੀ, ਟਰੰਕ ਦਾ ਵੀ ਜਿਹੜਾ ਹੈਗਾ ਉਹ ਵੀ ਹੈ। ਬਟ ਇਹਦੇ ਜੇ ਬੈਗਸ ਨਹੀਂ ਅਸੀਂ ਸਿੱਟਨੇ, ਕਿਉਂਕਿ ਲੈਟਸ ਸੀ ਅਗਰ ਫਿੱਟ ਹੁੰਦੇ ਆ ਜਾਂ ਫਿਰ ਗੁੱਡ ਕੁਆਲਿਟੀ ਦੇ ਆ ਤਾਂ ਹੀ ਰੱਖਨੇ ਆ, ਨਹੀਂ ਤੇ ਵਾਪਸੀ। ਅਸੀਂ ਇੰਨੇ ਦਿਨਾਂ ਤੋਂ ਇਹਨਾਂ ਨਾਲ ਕੰਮ ਚਲਾ ਰਹੇ ਹਾਂ। We take pride in your vehicle. Yeah, sure. This looks little better. साइज ठीक है? Size is okay यार। मॉडल वाई दे है। पुरानी गाड़ी में भी आपकी सीट सबसे गंदी होती थी और यहाँ पे भी। What do you mean to say I am messy? Yes. Oh please, it's your OCD. Danish is doing all the vacuum, all the cleaning और मैट भी लगा रहे हैं। पतिदेव, how can I help you? आप मत काम आ जाना कहीं पे। I'm trying, at least I asked. What can I do for you? मैट To वगैरह help. मैट लगवा दो ना साथ में। हाँ लग गए, हाँ देखो लग गए बस। शाबाश बेटा। हो गया? Yes. All done. All done. Okay, so Tesla ਦੇ ਮੈਟ ਵਗੈਰਾ ਸਾਰੇ ਸੈੱਟ ਹੋ ਚੁੱਕੇ ਨੇ। Now our Tesla is complete. By the way ਯਾਰ, ਅਸੀਂ ਕਦੀ ਨਹੀਂ ਸੀ ਸੋਚਿਆ ਕਿ ਅਸੀਂ ਟੈਸਲਾ ਲਵਾਂਗੇ। few months ago we were still waiting for our Toyota RAV4 hybrid, ਜਿਹੜੀ ਕਿ ਅਸੀਂ ਕੈਨੇਡਾ ਟੂ ਇੰਡੀਆ ਜਦੋਂ ਗਏ ਸੀ ਉਦੋਂ ਅਸੀਂ ਪ੍ਰੀ ਬੁੱਕ ਕਰਵਾ ਗਏ ਸੀ, ਕਿਉਂਕਿ 1 ਸਾਲ ਡੇਢ ਸਾਲ ਦੀ ਉਦੋਂ ਵੇਟਿੰਗ ਚੱਲ ਰਹੀ ਸੀ। ਬਟ ਉਹ ਪਹਿਲੇ ਆ ਗਈ, ਸੋ ਵੀ ਹੈਡ ਟੂ ਗਿਵ ਅਪ ਦੈਟ ਕਾਰ। ਐਂਡ ਐਟ ਦ ਐਂਡ ਨਵ ਨੇ ਡਿਸਾਈਡ ਕੀਤਾ ਕਿ ਅਸੀਂ ਟੈਸਲਾ ਲੈਣੇ ਆ। ਆਈ ਥਿੰਕ ਦੈਟਸ ਅ ਵੈਰੀ ਗੁੱਡ ਡਿਸੀਜਨ। ਬਹੁਤ ਵਧੀਆ ਕਾਰ ਲੱਗ ਰਹੀ ਹੈ ਸੋ ਫਾਰ। ਅਸੀਂ ਇਹਦੇ ਤੇ ਹਜੇ ਲੌਂਗ ਟ੍ਰਿਪ ਨਹੀਂ ਕੋਈ ਕੀਤਾ। ਲੈਟਸ ਸੀ ਕਿੰਨੀ ਕੁ ਪਲੈਨਿੰਗ ਤੁਹਾਨੂੰ ਕਰਨੀ ਪੈਂਦੀ ਆ ਫਰਮ ਚਾਰਜਿੰਗ ਪੁਆਇੰਟ ਆਫ ਵਿਊ। ਜਿਹੜਾ ਮਾਡਲ ਅਸੀਂ ਲਿਆ ਹੈ ਮਾਡਲ Y, ਇਹ ਅਪ ਟੂ 400 ਕਿਲੋਮੀਟਰ ਇਹਦੀ ਰੇਂਜ ਹੈਗੀ ਹੈ। ਸੋ ਆਈ ਥਿੰਕ ਦੈਟਸ ਮੋਰ ਦੈਨ ਇਨਫ ਜੋ ਸਾਨੂੰ ਡੇ ਟੂ ਡੇ ਚਾਹੀਦਾ ਹੁੰਦਾ ਹੈ। ਬਾਕੀ ਯਾਰ ਸਪੈਸ਼ਲ ਥੈਂਕਸ ਟੂ ਆਰ ਪੇਰੈਂਟਸ, ਜਿਨ੍ਹਾਂ ਕਰਕੇ ਹੀ ਅਸੀਂ ਇਹ ਕਾਰ ਲੈ ਪਾਏ ਆ। ਐਂਡ ਥੈਂਕ ਯੂ ਸੋ ਮਚ ਤੁਹਾਡਾ ਵੀ ਸਾਨੂੰ ਕੰਟੀਨਿਊਸਲੀ ਸਪੋਰਟ ਕਰਨ ਵਾਸਤੇ। ਆਉਣ ਵਾਲੇ ਵੀਡੀਓਜ਼ ਦੇ ਵਿੱਚ ਅਸੀਂ ਵੀ ਵਿਲ ਲਰਨ ਮੋਰ ਅਬਾਊਟ ਦਿਸ ਕਾਰ, ਕਿਉਂਕਿ ਇਹਦੇ ਬਹੁਤ ਜ਼ਿਆਦਾ ਫੀਚਰ ਹੈ, ਮਾਈਂਡ ਬਲੋਇੰਗ। ਐਂਡ ਮਤਲਬ ਬਹੁਤ ਸਾਰੀਆਂ ਚੀਜ਼ਾਂ ਤਾਂ ਤੁਹਾਨੂੰ ਸਮਝ ਨਹੀਂ ਆਉਂਦੀਆਂ। ਯੂ ਹੈਵ ਟੂ ਲਰਨ। ਟੈਸਲਾ ਦਾ ਇੱਕ ਲਾਈਟ ਸ਼ੋ ਹੁੰਦਾ ਹੈ, ਯੂ ਸ਼ੁਡ ਵਾਚ ਇਟ। ਅਸੀਂ ਤੁਹਾਨੂੰ ਹੁਣੇ ਦਿਖਾਉਂਦੇ ਆ। ਐਂਡ ਸਬਸਕ੍ਰਾਈਬ ਟੂ ਦਿਸ ਚੈਨਲ। ਵਿਲ ਸੀ ਯੂ ਇਨ ਦ ਨੈਕਸਟ ਵੀਡੀਓ। ਬਾਏ। Why is it opening everything? Just to show. Oh, look there. ਉੱਥੇ ਟੈਸਲਾ ਲਿਖਿਆ ਆ ਰਿਹਾ ਹੈ। ਆਪਣੇ ਆਪ ਖੁੱਲ ਰਿਹਾ, ਬੰਦ ਹੋ ਰਿਹਾ। ਕਿੰਨੀ ਦੇਰ ਦਾ ਹੈ? अभी कभी नहीं पीता। ਵਿੰਡੋਜ਼ ਸ਼ੀਸ਼ੇ ਆਪਣੇ ਆ ਦੇਖਿਓ। हाँ हाँ